ਅੱਜ ਦੇ ਸਮੇਂ 'ਚ ਹਰ ਕੋਈ ਸਪੇਨ ਜਾਣ ਦਾ ਚਾਹਵਾਨ ਆ। ਉਹਦਾ ਕਾਰਨ ਇਹੀ ਆ, ਸਪੇਨ ਹੁਣ ਇੱਕੋ ਇੱਕ ਜਿਹੜਾ ਮੁਲਕ ਬਚਿਆ ਯੂਰਪ ਯੂਨੀਅਨ 'ਚ ਜਿਹੜਾ ਐਮੀਗ੍ਰੇਸ਼ਨ ਖੁੱਲੀ ਆ ਤੇ ਪੇਪਰ ਦੇ ਰਿਹਾ ਵਾ। ਤੇ ਵੀਰ ਭੈਣ ਭਰਾਵਾਂ ਦਾ ਸਵਾਲ ਆ ਕਿ ਲੀਗਲ ਐਂਟਰੀ ਜਾਂ ਇਲੀਗਲ ਬੰਦਾ ਹੁਣ ਜਾ ਕੇ ਕਰੇਗਾ ਕੀ, ਕੰਮਾਂ ਦੇ ਕੀ ਹਾਲਾਤ ਆ, ਰਹਿائش ਤੇ ਖਾਸ ਕਰਕੇ ਕਿਹੜੀਆਂ ਉਹ ਚੀਜ਼ਾਂ ਵਾ ਜਿਹੜੀਆਂ ਜਾ ਕੇ ਤੁਹਾਨੂੰ ਕਰਨੀਆਂ ਜ਼ਰੂਰੀ ਆ, ਤਾਂ ਕਿ 2 ਸਾਲਾਂ 'ਚ ਬਾਅਦ ਜਦੋਂ ਤੁਹਾਨੂੰ 2 ਸਾਲ ਹੋ ਗਏ ਰਹਿੰਦਿਆਂ ਨੂੰ ਤੁਸੀਂ ਆਪਣੇ ਉੱਥੇ ਪੇਪਰ ਲੈ ਸਕੋ। ਸੋ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ, ਕਿਉਂਕਿ ਆਪਾਂ ਸਪੇਨ ਦੇ ਸਾਰੀ ਜਿਹੜੀ ਆ ਗਰਾਊਂਡ ਰਿਐਲਿਟੀ ਬਾਰੇ ਤੇ ਕਿਹੜੀਆਂ ਚੀਜ਼ਾਂ ਵਾ ਉੱਥੇ ਅਹਿਮ ਚਾਹੀਦੀਆਂ ਉਹਦੇ ਬਾਰੇ ਗੱਲ ਕਰਾਂਗੇ। ਸੋ ਪਹਿਲਾਂ ਮੈਂ ਦੱਸਦਾ ਕਿ ਸਪੇਨ ਐਮੀਗ੍ਰੇਸ਼ਨ ਖੁੱਲੀ ਹੋਈ ਹੈ। ਜਿਹੜੇ ਵੀਰ ਭੈਣ ਭਰਾ ਉੱਥੇ ਲੀਗਲ, ਚਾਹੇ ਤੁਸੀਂ ਟੂਰਿਸਟ ਵੀਜ਼ੇ ਤੇ ਜਾਂਦੇ ਆ, ਕਰੋਸ਼ੀਆ ਜਾਂ ਰਮਾਨੀਆ, ਕੋਈ TRC ਹੈ ਤੁਹਾਡੇ ਕੋਲ, ਤਾਂ ਤੁਹਾਨੂੰ ਪਤਾ ਕਿ ਸ਼ਨਗਨ 'ਚ ਰੋਕ ਟੋਕ ਨਹੀਂ, ਤੁਸੀਂ ਫਲਾਈਟ ਫੜੋ ਜਾਂ ਬੱਸੇ ਜਾਓ, ਕਿਵੇਂ ਵੀ ਸਪੇਨ ਪਹੁੰਚ ਸਕਦੇ ਆ। ਤੁਹਾਡੇ ਕੋਲ ਕੋਈ ਵੀਜ਼ਾ ਨਹੀਂ ਹੈ, ਕੋਈ ਕਿਸੇ ਮੁਲਕ ਦੀ TRC ਨਹੀਂ। ਪਰ ਹੁਣ ਜਦੋਂ ਤੁਸੀਂ ਉੱਥੇ ਪਹੁੰਚ ਰਹੇ ਆ ਸਪੇਨ, ਤੁਹਾਡੇ ਕੋਲ ਚਾਹੇ ਉਹ ਲੀਗਲ ਐਂਟਰੀ ਹੋਈ ਹੈ ਚਾਹੇ ਇਲੀਗਲ ਹੋਈ ਹੈ, ਦੋਵਾਂ ਦਾ ਸਟੇਟਸ ਸੇਮ ਆ। ਕਹਿਣ ਦਾ ਭਾਵ ਤੁਹਾਡੇ ਕੋਲ ਸਪੇਨ ਦਾ ਕੋਈ ਵੀ ਵੀਜ਼ਾ ਨਹੀਂ ਹੈ। ਸੋ ਸਭ ਤੋਂ ਪਹਿਲਾਂ ਤੁਸੀਂ ਜਾ ਕੇ ਜਿਹੜੀ ਸਪੇਨ ਅਹਿਮ ਚੀਜ਼ ਕਰਨੀ ਆ, ਜਾਣ ਤੋਂ ਪਹਿਲਾਂ ਆਪਣਾ ਰਹਿائش ਦਾ ਪ੍ਰਬੰਧ ਜ਼ਰੂਰ ਕਰਕੇ ਜਾਣਾ, ਕਿਉਂਕਿ ਜਿਹੜੀ ਰਹਿائش ਮਿਲਣੀ ਜਿਹੜੀ ਆ ਬਹੁਤ ਮੁਸ਼ਕਲ ਆ। ਤੇ ਤੁਹਾਡਾ ਕੋਈ ਖਾਸ ਬੰਦਾ ਜਿਹੜਾ ਵਾ ਉਹੀ ਜਿਹੜਾ ਵਾ ਅਰੇਂਜ ਕਰਾ ਸਕਦਾ, ਕਿਉਂਕਿ ਬਹੁਤ ਸਾਰੇ ਪੁਰਤਗਾਲ ਤੋਂ ਆਲੇ ਦੁਆਲੇ ਜਿਹੜਾ ਵੀ ਆ ਹੁਣ ਸਪੇਨ ਜਾ ਰਿਹਾ, ਪਤਾ ਕਿ ਪੇਪਰ ਹੁਣ ਇੱਥੇ ਮਿਲਣੇ ਆ, ਸਕਾਲੇ ਹੋਰ ਕਿਤੇ ਨਹੀਂ ਮਿਲਣੇ ਪੂਰੇ ਯੂਰਪ 'ਚ। ਤੇ ਸਪੇਨ ਦੀ ਜਿਹੜੀ TRC ਆ ਉਹਦੀ ਵੈਲਿਊ ਜਿਹੜੀ ਆ ਪੁਰਤਗਾਲ ਦੀ TRC ਨਾਲੋਂ ਕਿਤੇ ਜ਼ਿਆਦਾ ਵਾ, ਤੇ ਪਾਸਪੋਰਟ ਦੀ ਅਹਿਮੀਅਤ ਤਾਂ ਹੈਗੀ ਆ। ਸੋ ਇਸ ਕਰਕੇ ਤੁਸੀਂ ਸਪੇਨ ਜਾ ਕੇ ਜਿਹੜਾ ਪਹਿਲਾ ਕੰਮ ਕਰਨਾ ਵਾ, ਰਹਿائش ਜਿਹੜੀ ਆ ਅਰੇਂਜ ਕਰਕੇ ਜਾਣੀ ਆ। ਤੇ ਜਾ ਕੇ ਜਿੰਨਾ ਤੁਸੀਂ ਰਹਿਣਾ ਵਾ ਉਹਨਾਂ ਪਹਿਲਾਂ ਗੱਲ ਕਰਨੀ ਆ ਕਿ ਭਾਈ ਇੰਪੈਦਰਾਮੈਂਟੋ ਬਣਾਉਣੀ ਆ। ਨਵੀਆਂ ਨੂੰ ਪਤਾ ਨਹੀਂ ਆ ਕਿ ਇੰਪੈਦਰਾਮੈਂਟੋ ਹੈ ਕੀ ਆ। ਇੰਪੈਦਰਾਮੈਂਟੋ ਆ ਤੁਹਾਡੀ ਐਡਰੈਸ ਰਜਿਸਟ੍ਰੇਸ਼ਨ। ਜਿਹੜੀ ਵੀ ਲੋਕੈਲਿਟੀ ਤੁਸੀਂ ਜਾਣਾ ਵਾ, ਜਾ ਕੇ ਉੱਥੇ ਆਪਣਾ ਇੰਦਰਾਜ ਕਰਾਉਣਾ ਵਾ, ਭਾਵ ਆਪਣਾ ਜਿਹੜਾ ਵਾ ਤੁਸੀਂ ਰਜਿਸਟਰਡ ਹੋਣਾ ਕਿ ਮੈਂ ਆਹ ਲੋਕੈਲਿਟੀ ਤੇ ਇਸ ਅਪਾਰਟਮੈਂਟ ਜਾਂ ਮਕਾਨ ਨੰਬਰ 'ਚ ਰਹਿ ਰਿਹਾ ਵਾਂ। ਉੱਤੋਂ ਜਿਹੜੀ ਮੇਨ ਚੀਜ਼ ਆ, ਇੰਪੈਦਰਾਮੈਂਟੋ ਤੋਂ ਬਿਨਾਂ ਤੁਹਾਡਾ ਕੰਮ ਨਹੀਂ ਚੱਲਣਾ, ਕਿਉਂਕਿ ਇਹ ਲੀਗਲ ਜਿਹੜੇ ਆ ਸਾਰੇ ਪ੍ਰੋਸੈਸ ਤੁਹਾਡਾ ਸਹਾਈ ਹੋਣੀ ਆ TRC ਲੈਣ 'ਚ। ਤੇ ਨਾਲ ਕੋਈ ਵੀ ਕੰਮ ਕਰਨਾ ਵਾ ਤੁਸੀਂ ਉੱਥੇ ਇੰਪੈਦਰਾਮੈਂਟੋ ਦੀ ਉਹ ਪਹਿਲਾਂ ਡਿਮਾਂਡ ਕਰਦੇ ਆ। ਇੰਪੈਦਰਾਮੈਂਟੋ ਲੈਣ ਵਾਸਤੇ ਸੌਖਾ ਜਿਹੜਾ ਮੈਂ ਸ਼ਾਰਟਕਟ 'ਚ ਬਰੀਫ ਦੱਸ ਦੇਵਾਂ, ਕਿਉਂਕਿ ਆਪਣੇ ਬੰਦੇ ਮੈਂ ਪਹਿਲੀ ਦੱਸ ਦੇਵਾਂ, ਉੱਥੇ ਤੁਹਾਡੇ ਕੋਲ ਕੋਈ 800 ਮੰਗੂਗਾ, 1000 ਮੰਗੂਗਾ। ਸੋ ਇਹ ਸਪੇਨ 'ਚ ਇਸ ਵੇਲੇ ਚੱਲ ਰਿਹਾ ਵਾ। ਕਿਸੇ ਨੂੰ ਜੇ ਤੁਸੀਂ ਇੰਪੈਦਰਾਮੈਂਟੋ ਪੈਸੇ ਦੇ ਕੇ ਲੈਣੀ ਆ, ਉਹਦੀ ਗਾਰੰਟੀ ਕੋਈ ਨਹੀਂ ਉਹ ਚੱਲੇ। ਹਾਂ, ਤੁਹਾਡੇ ਕੋਲ ਯਕੀਨ ਵਾਲਾ ਬੰਦਾ ਉਹ ਗੱਲ ਲੈਦਾ ਵਾ, ਪਰ ਸਪੇਨ ਦੀ ਗੌਰਮੈਂਟ ਨਹੀਂ ਕਹਿੰਦੀ, ਕਿਉਂਕਿ ਪੁਰਤਗਾਲ ਵੀ ਜੁਨਤੇਰੀ ਵਾਰ ਨੂੰ ਇਹੀ ਸਿਸਟਮ ਚੱਲਦਾ ਤੇ ਹੁਣ ਸਪੇਨ ਵੀ ਇਹੀ ਚੱਲ ਪਿਆ ਵਾ। ਸੋ ਇੰਪੈਦਰਾਮੈਂਟੋ ਕੋਸ਼ਿਸ਼ ਕਰੋ ਕਿਸੇ ਜੈਨੂਨ ਬੰਦੇ ਕੋਲ ਰਹਿਣ ਦੀ, ਤੇ ਜਿੰਨਾ ਤੁਸੀਂ ਜਾ ਕੇ ਰਹੋਗੇ, ਜਿਹਦਾ ਮਕਾਨ ਵਾ, ਮਾਲਕ ਵਾ ਜਿਹੜਾ, ਉਹਨੂੰ ਲੈ ਕੇ ਨਾਲ ਤੁਹਾਡੇ ਉਹ ਗਵਾਹੀ ਪਾਊਗਾ। ਜਾ ਕੇ ਅਜੁੰਤਾਮੈਂਟੋ ਤੁਹਾਡੇ ਲਾਗੇ ਦੇ ਜਿਹੜਾ ਉੱਥੇ ਫਾਰਮ ਭਰੂਗੇ ਸਿੰਪਲ, ਤੇ ਤੁਹਾਡਾ ਪਾਸਪੋਰਟ ਜਿਹੜਾ ਹੋਣਾ ਨਾਲ ਲਾਜ਼ਮੀ ਜ਼ਰੂਰੀ ਹੈ। ਬਹੁਤੇ ਕਹਿ ਦਿੰਦੇ ਕਿ ਅਸੀਂ UK ਸਪੇਨ ਤੋਂ ਬਾਹਰ ਬੈਠੇ ਆ, ਫਰਾਂਸ ਬੈਠੇ ਆ, ਜਰਮਨ ਬੈਠੇ ਆ, ਇੰਪੈਦਰਾਮੈਂਟੋ ਹੋ ਜੂਗੀ। ਬਿਲਕੁਲ ਨਹੀਂ ਹੋਊਗੀ, ਉਹ ਤੁਹਾਡੀ ਸਪੇਨ ਜਾ ਕੇ ਹੀ ਹੋਣੀ ਆ। ਜੇ ਤੁਹਾਨੂੰ ਕੋਈ ਫੋਨ ਤੇ ਜਾਂ ਵੀਡੀਓ ਰਾਹੀਂ ਕਹਿ ਰਿਹਾ ਕਿ ਬੈਠੇ ਹੀ ਸਪੇਨ ਤੋਂ ਬਾਹਰ ਇੰਪੈਦਰਾਮੈਂਟੋ ਕਰਾਓ, ਤਾਂ ਉਹ ਬਿਲਕੁਲ ਤੁਹਾਨੂੰ ਬੇਵਕੂਫ ਬਣਾ ਰਿਹਾ, ਲੁੱਟ ਰਿਹਾ। 1 ਰੁਪਈਆ ਨਾ ਪਾਓ। ਦੂਸਰੀ ਗੱਲ, ਪਾਸਪੋਰਟ ਹੋਣਾ ਤੁਹਾਡੇ ਕੋਲ ਲਾਜ਼ਮੀ ਆ। ਜੇ ਤੁਸੀਂ ਕਿਸੇ ਵੀ ਤਰੀਕੇ ਤੁਸੀਂ ਪਹੁੰਚੇ ਆ, ਤੁਹਾਡੇ ਕੋਲ ਪਾਸਪੋਰਟ ਨਹੀਂ ਆ ਜਾਂ ਕੋਈ ਸਮੱਸਿਆ ਵਾ, ਤੁਸੀਂ ਉਹਨੂੰ ਰੀਨਿਊ ਕਰਾਓ। ਪਰ ਮੈਂ ਪਹਿਲੀ ਦੱਸ ਦੇਵਾਂ, ਜਿਹੜੀਆਂ ਆਪਣੇ ਮੁਲਕ ਦੀਆਂ ਐਮਬੈਸੀਆਂ ਵਾ, ਛੇਤੀ ਕਿਤੇ ਪਾਸਪੋਰਟ ਨਹੀਂ ਬਣਾਉਂਦੀਆਂ। ਇਸ ਕਰਕੇ ਪਾਸਪੋਰਟ ਹੋਣਾ ਨਾਲ ਲਾਜ਼ਮੀ ਜ਼ਰੂਰੀ ਆ। ਇੰਪੈਦਰਾਮੈਂਟੋ ਵਾਸਤੇ ਨਾਲ ਮਾਲਕ ਜਾਏਗਾ ਤੇ ਗਵਾਹੀ ਪਾਏਗਾ ਤੁਹਾਡੀ, ਤੇ ਇੰਪੈਦਰਾਮੈਂਟੋ ਵਾਲੇ ਤੁਹਾਡੇ ਉਸ ਪਤੇ ਤੇ ਪੱਤਰ ਪਾਉਗੇ, ਜਿਹਨੂੰ ਲੈ ਕੇ ਤੁਸੀਂ ਅਜੁੰਤਾਮੈਂਟੋ ਜਾਓਗੇ ਤਾਂ ਤੁਹਾਡੀ ਇੰਪੈਦਰਾਮੈਂਟੋ ਬਣ ਜਾਏਗੀ। ਚੈਕਿੰਗ ਹੋ ਜੇ ਕੀ ਹੋ ਜਾਊਗਾ। ਜੇ ਇਕੱਲੀ ਇੰਪੈਦਰਾਮੈਂਟੋ ਆ ਤਾਂ ਉਹਦੀ ਕੋਈ ਗਾਰੰਟੀ ਨਹੀਂ ਕਿ ਪੁਲਿਸ ਵਾਲੇ ਤੁਹਾਨੂੰ ਤੰਗ ਪਰੇਸ਼ਾਨ ਨਾ ਕਰਨ। ਵੈਸੇ ਤਾਂ ਜਿਹੜਾ ਮੈਡਰਿਡ, ਬਾਰਸਲੋਨਾ, ਇੱਥੇ ਚੈਕਿੰਗ ਥੋੜੀ ਜ਼ਿਆਦਾ ਹੋ ਗਈ ਆ, ਪਰ ਪੁਲਿਸ ਵਾਲੇ ਬਿਨਾਂ ਗੱਲੋਂ ਤੰਗ ਪਰੇਸ਼ਾਨ ਨਹੀਂ ਕਰਦੇ, ਕਿਉਂਕਿ ਜੇ ਤੁਸੀਂ ਕਿਸੇ ਕ੍ਰਿਮੀਨਲ ਐਕਟੀਵਿਟੀ 'ਚ ਨਹੀਂ ਹੈਗੇ ਜਾਂ ਕੋਈ ਇਹੋ ਜਿਹੇ ਗਰੋਹ ਨਾਲ ਸੰਬੰਧ ਨਹੀਂ ਰੱਖਦੇ ਜਿਹੜਾ ਸਪੇਨ ਵਿੱਚ ਇਲੀਗਲ ਐਕਟੀਵਿਟੀਜ਼ ਕਰ ਰਿਹਾ ਵਾ, ਤੇ ਤੁਹਾਡਾ ਪਿੱਛੇ ਵੀ ਕੋਈ ਕ੍ਰਿਮੀਨਲ ਰੈਕੋਰਡ ਸਾਫ਼ ਆ, ਤਾਂ ਕੋਈ ਮਸਲਾ ਨਹੀਂ ਆ। ਪਰ ਇੰਪੈਦਰਾਮੈਂਟੋ ਇਕੱਲੀ ਹੋਣੀ ਕਾਫੀ ਨਹੀਂ ਆ। ਮੈਂ ਦੱਸ ਦੇਵਾਂ, ਬਾਰ-ਬਾਰ ਕਈ ਪੁੱਛ ਰਹੇ ਕਿ ਇੰਪੈਦਰਾਮੈਂਟੋ ਰਾਹੀਂ ਬੰਦਾ ਸੇਫ ਆ। ਸੇਫ ਤਾਂ ਹੀ ਹੋਣਗੇ। ਇੰਪੈਦਰਾਮੈਂਟੋ ਤੋਂ ਬਾਅਦ ਤੁਸੀਂ ਬੱਸ ਕਾਰਡ ਪਹਿਲਾਂ ਬਣਾਉਣਾ ਵਾ,
ਮੈਂ ਹੁਣ ਟਰਾਂਸਪੋਰਟ ਵਾਲਾ ਕਾਰਡ ਤਾਂ ਕਹਿ ਰਿਹਾ ਵਾਂ ਕਿਉਂਕਿ ਉਸ ਤੇ ਫੋਟੋ ਲੱਗੀ ਹੋਏਗੀ। ਮੈਡੀਕਲ ਕਾਰਡ ਜਿਹੜਾ ਵਾ ਉਹ ਵੀ ਬਣਾਉਣਾ ਲਾਜ਼ਮੀ ਹੈ, ਪਰ ਉਸ ਤੇ ਫੋਟੋ ਨਹੀਂ ਹੁੰਦੀ। ਸੋ ਬੱਸ ਕਾਰਡ ਤੋਂ ਬਾਅਦ ਤੁਸੀਂ ਉਸ ਤੋਂ ਬਾਅਦ ਬਣਾਉਣਾ ਮੈਡੀਕਲ ਕਾਰਡ। ਮੈਡੀਕਲ ਕਾਰਡ ਬਣਾਉਣ ਵਾਸਤੇ ਇੰਪੈਦਰਾਮੈਂਟੋ ਦੀ ਲੋੜ ਪਏਗੀ। ਇੰਪੈਦਰਾਮੈਂਟੋ ਤੋਂ ਬਿਨਾਂ ਉਹ ਨਹੀਂ ਬਣੇਗਾ। ਨਾਲ ਨਾਲ ਤੁਸੀਂ ਲਾਇਬ੍ਰੇਰੀ ਦਾ ਕਾਰਡ ਵੀ ਬਣਾ ਸਕਦੇ ਆ, ਕਿਉਂ ਕਈ ਲਾਇਬ੍ਰੇਰੀਆਂ ਫੋਟੋ ਦਿੰਦੀਆਂ ਵਾ ਆਈਡੀ ਕਾਰਡ ਦੇ ਨਾਲ। ਸੋ ਇਹ ਜਿਹੜੇ ਪ੍ਰੂਫ ਤੁਸੀਂ ਜੇਬ 'ਚ ਰੱਖਣੇ ਆ ਇੰਪੈਦਰਾਮੈਂਟੋ ਦੇ ਸਮੇਤ, ਇਹ ਤਾਂ ਕਿ ਜੇ ਤੁਹਾਡੀ ਪੁਲਿਸ ਚੈਕਿੰਗ ਕਰਦੀ ਤਾਂ ਉਹਨਾਂ ਨੂੰ ਪਤਾ ਹੋਵੇ ਕਿ ਆਹ ਬੰਦਾ ਇੱਥੇ ਰਹਿ ਰਿਹਾ। ਸੋ ਇਸ ਕਰਕੇ ਇਹ ਚੀਜ਼ਾਂ ਤੁਸੀਂ ਜੋ ਰੱਖ ਕੇ ਸੇਫ ਹੋ ਜਾਓਗੇ। ਹੁਣ ਦੂਜੀ ਜਿਹੜੀ ਮੇਨ ਪੁਆਇੰਟ ਆ, ਕੰਮ ਮਿਲ ਸਕਦਾ। ਦੇਖੋ ਵਰਕ ਪਰਮਿਟ ਦੇ ਜੇ ਹੈਗੇ ਫਿਰ ਮਸਲਾ ਹੋਰ ਆ, ਪਰ ਆਪਣੇ ਮੁਲਕਾਂ ਤੋਂ ਵਰਕ ਪਰਮਿਟ ਜਿਹੜੇ ਆ ਉਹ ਨਾਂ ਦੇ ਬਰਾਬਰੀ ਲੱਗਦੇ ਆ ਤੇ ਸਾਰਾ ਠੱਗ ਠੱਗੀਆ ਚੱਲਿਆ। ਜੌਬ ਸੀਕਰ ਵੀਜ਼ਾ ਦਵਾ ਕੇ ਵਰਕ ਪਰਮਿਟ ਕਹੀ ਜਾਂਦੇ ਏਜੰਟ। ਸੋ ਸਪੇਨ ਦਾ ਵਰਕ ਪਰਮਿਟ ਲੱਗਣਾ ਜਿੱਥੇ ਇੰਨਾ ਔਖਾ ਵਾ, ਹੁਣ ਬਿਨਾਂ ਵਰਕ ਪਰਮਿਟ ਤੋਂ ਤੁਹਾਨੂੰ ਕੰਮ ਕੌਣ ਦੇਗਾ। ਸੋ ਵੀਜ਼ਾ ਤੁਹਾਡੇ ਕੋਲ ਹੈ ਨਹੀਂ, ਇਸ ਕਰਕੇ ਆਪਣੇ ਲਾਗੇ ਛਾਗੇ ਯਾਰਾਂ ਦੋਸਤਾਂ ਕੋ ਤੁਸੀਂ ਰਾਬਤਾ ਕਰਨਾ ਵਾ। ਕੋਈ ਖੇਤਾਂ 'ਚ ਕੰਮ ਕਈਆਂ ਨੂੰ ਮਿਲ ਜਾਂਦਾ ਤੇ ਕਈਆਂ ਨੂੰ ਰੈਸਟੋਰੈਂਟ 'ਚ ਬੰਦਾ ਰੱਖ ਲੈਂਦਾ, ਕੋਈ ਦੇਸੀ ਚੱਲ ਤੂੰ ਭਾਂਡੇ ਮਾਂਜ ਲਾ, ਜੀ ਤੈਨੂੰ ਕੋਈ ਕੁਕਿੰਗ ਦਾ ਆਉਂਦਾ ਚੱਲ ਤੂੰ ਸ਼ੈਫ ਦੇ ਤੌਰ ਤੇ ਕੰਮ ਕਰੀ ਜਾ। ਪਰ ਕੰਟਰੈਕਟ ਤੋਂ ਬਿਨਾਂ ਕੰਮ ਕਰਨਾ ਇਲੀਗਲ ਆ, ਉਹ ਤੁਹਾਡਾ ਮਿਸਯੂਜ਼ ਕਰ ਰਿਹਾ, ਕਿਉਂਕਿ ਉਹ ਤੁਹਾਨੂੰ ਇਹੀ ਕਹੂਗਾ ਮੈਂ 5 ਮਹੀਨੇ 6 ਮਹੀਨੇ ਜਾਂ ਸਾਲ ਬਾਅਦ ਤੈਨੂੰ ਕੰਟਰੈਕਟ ਦਊਂਗਾ, ਜਦ ਕਿ ਉਹਨੇ ਨਹੀਂ ਦੇਣਾ। ਸੋ ਇਸ ਕਰਕੇ ਕਿਤੇ ਵੀ ਕੰਮ ਤੇ ਲੱਗਦੇ ਆ ਪਹਿਲਾਂ ਕੰਟਰੈਕਟ ਦੀ ਗੱਲ ਜ਼ਰੂਰ ਕਰੋ। ਕਦੋਂ ਬੰਦਾ ਦੇਗਾ, ਮਹੀਨੇ ਬਾਅਦ ਦਊਗਾ ਤਾਂ ਚਲੋ ਫੇਰ ਵੀ ਬੰਦਾ ਕਹਿੰਦਾ ਚਲ ਕੋਈ ਨਹੀਂ, ਹੈ ਨਾ ਬਈ ਬੰਦਾ ਔਖਾ ਸੌਖਾ ਕੱਟ ਲੈਂਦਾ। ਪਰ ਕੰਟਰੈਕਟ ਹੋਣਾ ਲਾਜ਼ਮੀ ਹੈ, ਕਿਉਂਕਿ ਇਹ ਕੰਟਰੈਕਟਰ ਨੇ ਤੁਹਾਡੇ ਐਂਡ ਤੇ ਬਹੁਤ ਮਦਦ ਕਰਨੀ ਹੈ। ਨਹੀਂ ਤਾਂ ਤੁਹਾਨੂੰ ਪੈਸੇ ਦੇ ਕੇ ਬੰਦੇ ਕੋਲ ਲੈਣਾ ਪੈਂਦਾ ਤੇ ਉਹਦੀ ਵੀ ਕੋਈ ਗਾਰੰਟੀ ਨਹੀਂ। ਉਹ ਜਿਹੜਾ ਕੰਟਰੈਕਟ ਦੇ ਰਹੇ ਬਾਅਦ 'ਚ ਉਹਦੀ ਆਪਣੇ ਦੇਸੀਆਂ ਦੀ ਕੰਪਨੀਆਂ ਵੀ ਬਲੈਕ ਲਿਸਟ ਹੁੰਦੀਆਂ, ਠੀਕ ਹੈ ਨਾ। ਜਾਂ ਦੇਸੀ ਦੇ ਕਈਆਂ ਦੇ ਬਿਜ਼ਨਸ ਇੰਨੇ ਛੋਟੇ ਹੁੰਦੇ ਆ, ਇਨਕਮ ਜਨਰੇਟ ਨਹੀਂ ਕਰ ਪਾਉਂਦੇ ਕਿ ਉਹ ਬੰਦਾ 2 ਬੰਦੇ ਰੱਖਣੇ ਵੀ ਅਫੋਰਡ ਨਹੀਂ ਕਰ ਸਕਦੇ ਕਾਨੂੰਨੀ ਤੌਰ ਤੇ। ਸੋ ਇਹੋ ਜਿਹੇ ਬੰਦਿਆਂ ਕੋਲ ਕੰਟਰੈਕਟ ਲੈ ਕੇ ਵੀ ਤੁਸੀਂ ਪੈਸੇ ਖਰਾਬ ਕਰਨੇ ਆ। ਸੋ ਇਹ ਚੀਜ਼ਾਂ ਦਾ ਖਿਆਲ ਰੱਖਣਾ ਵਰਕ ਕੰਟਰੈਕਟ ਲੈਣ ਵੇਲੇ, ਠੀਕ ਹੈ ਜੀ। ਸੋ ਵਰਕ ਕੰਟਰੈਕਟ ਹੋਣਾ ਲਾਜ਼ਮੀ ਆ। ਜਿਵੇਂ ਮੈਂ ਦੱਸਿਆ, ਸਪੇਨ ਲੈਂਗੁਏਜ ਦਾ ਜਿਹੜਾ ਕੋਰਸ ਨਾਲ ਨਾਲ ਕਰਨਾ ਵਾ, ਉਹ ਤੁਹਾਨੂੰ ਸਕੂਲ ਵਾਲੇ ਲਾਗੇ ਛਾਗੇ ਸੈਕੰਡਰੀ ਜਾਓਗੇ, ਹਾਇਰ ਸੈਕੰਡਰੀ ਪੁਰਤਗਾਲ ਵਾਂਗੂ ਫ੍ਰੀ ਕਰਾ ਦੂਗੇ। ਪਰ ਤੁਸੀਂ ਪ੍ਰਾਈਵੇਟ ਵੀ ਇੰਸਟੀਚਿਊਟ ਕਿਤੇ ਅਲੱਗ-ਅਲੱਗ ਪੁੱਛ ਸਕਦੇ ਆ ਜੇ ਤੁਸੀਂ ਕਰਨਾ ਚਾਹੋ। ਪਰ ਦੇਖ ਲਿਓ ਕਿਸੇ ਨਾ ਕਿਸੇ ਨੇ ਲਾਗੇ ਛਾਗੇ ਕਿਤੇ ਹੁੰਦਾ, ਜਿਹੜੇ ਬੰਦੇ ਪਹਿਲਾਂ ਗਏ ਆ, ਸੋ ਤੁਸੀਂ ਉੱਥੇ ਕਰ ਸਕਦੇ ਆ। ਕਦੇ ਵੀ ਸਪੇਨ ਤੋਂ ਬਾਹਰ ਕੋਸ਼ਿਸ਼ ਨਾ ਕਰੋ ਕਿ ਅਸੀਂ ਸਪੇਨ ਤੋਂ ਇਟਲੀ ਜਾ ਕੇ ਜਾਂ ਫਰਾਂਸ, ਉੱਥੇ ਮੇਰਾ ਯਾਰ ਦੋਸਤ ਕਹਿੰਦਾ ਕੰਮ ਆ ਜਾ, ਕਿਉਂਕਿ ਇੰਪੈਦਰਾਮੈਂਟੋ ਜਿਹੜੀ ਚੀਜ਼ ਐਸੀ ਹੈ, ਜਦ ਤੱਕ ਤੁਸੀਂ ਸਪੇਨ ਵਾ 2 ਜਾਂ 3 ਮਹੀਨੇ ਬਾਅਦ ਚੈੱਕ ਕਰੀ ਜਾਓਗੇ ਤਾਂ ਓਕੇ ਆ। ਕਿਉਂਕਿ 3 ਮਹੀਨੇ ਬਾਅਦ ਕਈ ਏਰੀਆ 'ਚ ਪੁਲਿਸ ਵੀ ਆਉਂਦੀ ਆ ਜਾਂ ਇੰਪੈਦਰਾਮੈਂਟੋ ਵਾਲੇ ਲੈਟਰ ਫੇਰ ਪਾ ਦਿੰਦੇ ਚੈੱਕ ਕਰਨ ਨੂੰ ਕਿ ਬੰਦਾ ਇੱਥੇ ਹੈ ਕਿ ਨਹੀਂ, ਕਿਉਂਕਿ ਬੰਦਾ ਬਹੁਤ ਹੋ ਗਿਆ। 9 ਲੱਖ ਬੰਦਾ 3 ਸਾਲ 'ਚ ਪੱਕਾ ਕਰਨਾ ਸਪੇਨ ਦਾ ਟਾਰਗੇਟ ਆ। ਇਹ ਖਾਲਾ ਜੀ ਦਾ ਬਾੜਾ ਨਹੀਂ। ਪੁਰਤਗਾਲ ਤਾਂ 4 ਲੱਖ ਨੂੰ ਰੌਲਾ ਪਾਈ ਫਿਰਦਾ। ਸੋ ਇਸ ਕਰਕੇ ਇਹ ਚੀਜ਼ਾਂ ਦਾ ਤੁਸੀਂ ਖਿਆਲ ਰੱਖਣਾ। ਸਪੇਨ ਰਹਿ ਕੇ ਹੀ ਉੱਥੇ ਕੋਈ ਨਾ ਕੋਈ ਹੀਲਾ ਵਸੀਲਾ ਕਰਨਾ। ਤੇ ਜੇ ਤੁਹਾਨੂੰ ਲੱਗਦਾ ਕਿ ਹਾਂ ਬਈ ਮੈਨੂੰ ਕੋਈ ਕੰਮ ਜਿਹੜਾ ਉੱਥੇ ਹਾਲਾਤ ਇੱਦਾਂ ਦੇ ਹੀ ਆ, ਕੰਮ ਮੁਸ਼ਕਲ ਮਿਲ ਰਿਹਾ ਵਾ, ਪਰ ਜੇ ਤੁਹਾਨੂੰ ਲੱਗਦਾ ਕਿ ਨਹੀਂ ਮਿਲ ਰਿਹਾ ਕੰਮ, ਤਾਂ ਉਹਨਾਂ ਵਾਸਤੇ ਇਹੀ ਹੈ ਮੇਰੀ ਸਲਾਹ ਕਿ ਪਹਿਲੇ 2000 ਯੂਰੋ ਜੇਬ 'ਚ ਪਾ ਕੇ ਜਾਇਓ, ਜੇ ਤੁਸੀਂ ਜ਼ਿਆਦਾ ਹੀ ਖੁੱਲ੍ਹੇ ਖਰਚ ਦੇ ਸ਼ੌਕੀਨ ਆ। ਸੋ ਜੇ ਤੁਸੀਂ ਸੂਝਵਾਨ ਆ, ਫਿਰ ਉਹ ਬੰਦਾ 800-900 ਯੂਰੋ 'ਚ ਵੀ ਸਾਰ ਸਕਦਾ। ਕਹਿਣ ਦਾ ਭਾਵ ਕਿ ਹੁਣ ਜਿਹੜਾ 800-900 ਸਾਰੂਗਾ, 1-2 ਮਹੀਨੇ ਤੰਗੀ ਕੱਟ ਲੂ, ਹੈ ਨਾ ਬੰਦਾ, ਉਹਨੇ ਕੰਮ ਕਿਤੇ ਨਾ ਕਿਤੇ ਲੱਭ ਹੀ ਲੈਣਾ। ਪਰ ਜਿਹੜੇ ਹੁਣ ਬੰਦੇ ਪਿੱਛੋਂ ਵੀ ਗਏ ਹੁੰਦੇ, ਕੋਈ ਚੱਕਰ ਨਹੀਂ, ਹੈ ਨਾ, ਵਧੀਆ ਕੰਮ ਚਾਹੀਦਾ, ਉਹ ਵਧੀਆ ਵਾਲਿਆਂ ਨੂੰ ਥੋੜ੍ਹਾ ਫਿਰ ਮਾਇਆ ਵੀ ਜ਼ਿਆਦਾ ਚਾਹੀਦੀ ਹੈ। ਸੋ ਇਹ ਚੀਜ਼ਾਂ ਮੈਂ ਪਹਿਲਾਂ ਦੱਸਵਾਂ, ਕਿਉਂਕਿ ਬਾਰ-ਬਾਰ ਕਈ ਉੱਥੇ ਪਹੁੰਚਦੇ ਆ, ਹੈ ਨਾ, ਉਹਨਾਂ ਦੇ ਆਪਣੇ ਹਾਲਾਤ ਵਿਗੜ ਜਾਂਦੇ ਆ, ਬਾਅਦ 'ਚੋਂ ਮੈਨੂੰ ਬਲੇਮ ਕਰਦੇ। ਸੋ ਮੇਰਾ ਇਹ ਵੀਡੀਓ 'ਚ ਸਿਰਫ ਮਕਸਦ ਸਹੀ ਜਿਹੜੀ ਹੈ ਤੁਹਾਨੂੰ ਜਾਣਕਾਰੀ ਦੇਣੀ ਹੈ ਡਾਕੂਮੈਂਟ ਬਾਰੇ। ਬਾਕੀ ਹਰੇਕ ਦੇ ਹਾਲਾਤ ਅਲੱਗ-ਅਲੱਗ ਹੁੰਦੇ ਆ, ਕਿਸੇ ਦੇ ਬਿਹਤਰ ਹੁੰਦੇ ਆ, ਕਿਸੇ ਦੇ ਨਹੀਂ ਹੁੰਦੇ, ਹੈ ਨਾ। ਤੇ ਉਸ ਹਿਸਾਬ ਨਾਲ ਮੈਂ ਜਿਹੜੀ ਸਾਰੀ ਗੱਲਬਾਤ ਤੁਹਾਡੇ ਸਾਹਮਣੇ ਰੱਖ ਰਿਹਾ ਵਾਂ। ਵਰਕ ਕੰਟਰੈਕਟ ਤੁਹਾਨੂੰ 2 ਸਾਲ ਬਾਅਦ ਬਹੁਤੇ ਕਹਿੰਦੇ ਅਸੀਂ ਖਰੀਦ ਲਵਾਂਗੇ, ਪਰ ਪਹਿਲਾਂ ਜੈਨੂਇਨ ਅਰੇਂਜ ਕਰਕੇ ਰੱਖੋ। ਜੇ ਵੈਸੇ ਵੀ ਤੁਸੀਂ ਲੈਣ ਦੇਣ ਵਾਲਾ ਕਰਨਾ ਤਾਂ ਉਹ ਵੀ ਪਹਿਲਾਂ ਕਰਕੇ ਰੱਖੋ। ਉਹ 'ਚ ਸਾਨੂੰ ਪੇ ਸਲਿੱਪਾਂ ਵੀ ਚਾਹੀਦੀਆਂ। ਬਹੁਤੇ ਇਹ ਕਹਿੰਦੇ ਕਿ ਸਾਨੂੰ 2 ਨੰਬਰ 'ਚ ਆ ਜੀ, ਵੀਜ਼ਾ ਹੈ ਨਹੀਂ, ਸਾਨੂੰ ਕੋਈ ਰੱਖ ਨਹੀਂ ਰਿਹਾ ਕੰਮ ਤੇ। ਸੋ ਵੀਰਿਓ, ਕੰਮ ਤੇ ਦੇਸੀ ਨੇ ਤਾਂ ਲੈਣਾ ਫਾਇਦਾ। ਜੇ ਸਾਨੂੰ ਹੁਣ ਕੋਈ ਜਿੱਦਾਂ ਹੁਣ ਪੌਸ਼ ਏਰੀਏ ਹੁੰਦੇ ਆ, ਮੈਡਰਿਡ ਦੇ, ਬਾਰਸਲੋਨਾ ਦੇ, ਹੈ ਨਾ, ਅਤੇ ਉੱਥੇ ਕਈ ਇੱਦਾਂ ਦੇ ਸ਼ਹਿਰਾਂ 'ਚ, ਬਾਰਸਲੋਨਾ 'ਚ ਜਿਹੜੇ ਪੌਸ਼ ਟੂਰਿਸਟ ਅਟਰੈਕਸ਼ਨ ਵਾ, ਉੱਥੇ ਇੰਗਲਿਸ਼ ਬੋਲਦੇ ਆ। ਹੁਣ ਇੱਦਾਂ ਪੁਰਤਗਾਲ 'ਚ ਵੀ ਆ, ਇਟਲੀ 'ਚ ਵੀ ਆ, ਜਿੱਦਾਂ ਰੋਮੇ ਆ, ਅਲੱਗ-ਅਲੱਗ ਇੱਦਾਂ ਦੇ ਸ਼ਹਿਰ ਜਿਹੜੇ ਟੌਪ ਦੇ ਆ, ਉੱਥੇ ਪੌਸ਼ ਏਰੀਆ 'ਚ ਇੰਗਲਿਸ਼ ਬੋਲਦੇ ਹੁੰਦੇ ਆ, ਕਿਉਂਕਿ ਟੂਰਿਸਟ ਆਉਂਦੇ ਆ। ਸੋ ਉੱਥੇ ਵੀ ਤੁਹਾਡਾ ਕੰਮ ਬਣ ਸਕਦਾ ਵਾ। ਪਰ ਜੇ ਤੁਹਾਡੇ ਹੱਥ 'ਚ ਕੋਈ ਹੁਨਰ ਆ,
ਹੁਣ ਜੇ ਤੁਹਾਨੂੰ ਸਿਰਫ ਤੁਸੀਂ ਕਹੋਗੇ ਕਿ ਮੈਂ ਤਾਂ ਭਾਂਡੇ ਧੋ ਹੀ ਸਕਦਾ, ਅਗਲੇ ਭਾਂਡੇ ਮਜ਼ਾਕ ਹੀ ਕਰਨੇ ਹੈ ਨਾ। ਸੋ ਸਪੈਨਿਸ਼ ਕੋ ਜੇ ਕੰਮ ਸਿੱਖਣਾ ਤਾਂ ਤੁਹਾਡਾ ਕੋਈ ਨਾ ਕੋਈ ਕੁਕਿੰਗ ਵਿੱਚ, ਜਾਂ ਹੁਣ ਤੁਸੀਂ ਬਿਲਡਰ ਕੋ ਜਾਣਾ ਤਾਂ ਤੁਹਾਡਾ ਕੋਈ ਨਾ ਕੋਈ ਬਿਲਡਰ ਦਾ ਰਿਲੇਟਡ ਕੰਮ ਆਉਣਾ ਚਾਹੀਦਾ। ਸੋ ਇਹੋ ਜਿਹੇ ਕਹਿਣ ਦਾ ਮਤਲਬ ਕੰਮ ਕੋਈ ਨਾ ਕੋਈ ਸਿੱਖੇ ਜਾਓ। ਕਿ ਜਿਹੜੇ ਹੁਣ 2026 ਚ ਜਾਣ ਦੇ ਚਾਹਵਾਨ ਆ ਜਾਂ ਪਲਾਨ ਬਣਾ ਰਹੇ, ਇਹ ਚੀਜ਼ਾਂ ਦਾ ਖਿਆਲ ਰੱਖੋ ਤੇ ਆਪਣਾ ਹਿਸਾਬ ਕਿਤਾਬ ਪਹਿਲੀ ਸੋਚ ਸਮਝ ਕੇ ਸਟੈਪ ਲਾਓ। ਸੋ ਇੰਪੈਦਰਾਮੈਂਟੋ ਬਾਰੇ ਜਿਹੜੇ ਸਵਾਲ ਸੀਗੇ ਤੇ ਵੀਰ ਪੁੱਛ ਰਹੇ ਸੀ ਕਿ ਅਸੀਂ 2 ਸਾਲ ਚ ਕਿੱਦਾਂ ਉੱਥੇ ਕੰਮ ਕਰ ਸਕਦੇ ਕਿ ਨਹੀਂ, ਉਹਦੇ ਬਾਰੇ ਸੀ। ਸੋ ਦੱਸਿਓ ਜਾਣਕਾਰੀ ਕਿਵੇਂ ਲੱਗੀ, ਇਸ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਲੋੜਵੰਦਾਂ ਤੱਕ ਪਹੁੰਚ ਸਕੇ। ਮਿਲਦੇ ਆ ਅਗਲੀ ਵੀਡੀਓ, ਤਦ ਤੱਕ ਲਈ ਰੱਬ ਰੱਖਾ।